चिट्टी सलवार कमीज पाइए बस नमाज पढ़ने ते बहुत झोले पाने पैंट शर्ट तनवाने पैंट शर्ट केड़ी पाई आई पता ला लीदा वे मस्त बोर चीज अज ਜੁੱਤੀ ਮੈਂ ਤਾਂ ਵਾਲੀ ਪਾਈ ਕਿ ਤੂੰ ਮਜੇ 'ਚ ਚੁੱਕ ਕਰਦੀ ਤੇ ਮਜੇ 'ਚ ਚੁੱਕ ਕਰਦੀ ਮੈਂ ਤਾਂ ਜੁੱਤੀ ਆ ਪਾਈ ਆਈ ਵਾਣਾ ਸਾਨੂੰ ਤੂੰ ਮੁਝੇ ਮਸਤ ਬੋਰ ਦੀ ਵਾਂ ਬੜੀ ਡਾਂਦੀ ਹੈ ਤੇ ਅਜੇ ਤੂੰ ਚੁੱਕ ਕਰਦੀ ਜੁੱਤੀ ਤਾਂ ਵਾਸਤੇ ਮੈਂ ਅੱਜ ਪੜਾ ਹੀ ਦਿਨ ਮਾਲ ਅੱਜ ਫੇਰ ਫਾਏਗਾ ਆਪਣੀ ਮਾਂ ਵਾਲੇ ਮਜੇ 'ਚ ਪੜ ਗਿਆ ਓਏ ਉਹ ਮਾਂ ਜੋ ਪਤਾ ਨਹੀਂ ਕਿਹੜਾ ਬਲ ਗਿਆ ਹਰਦਾ ਸਭ ਕੁਝ ਕਾਂਦ ਕੀ ਕਾਂਦੇ ਵਾ ਹਾਂ ਇਹ ਦੇ ਮੇਰੀ ਵੇਖ ਮੇਰੇ ਕਾਹੇ ਮੈਂ ਤੈਨੂੰ ਰਾਤੀ ਵੀ ਕਿਹਾ ਸੀ ਛੋਟਿਆਂ ਦੀ ਮੁਹੱਬਤ ਹੋਏ ਨਾ ਫੇਰ ਹੀ ਦਿੰਦੇ ਨੇ ਛੋਟੂ ਛੋਟੀ ਮੁਹੱਬਤ ਦੇ ਘਰ ਆ ਗਏ ਇਹਦਾ ਮੂੰਹ ਤੇ ਕਰ ਆਤੀ ਆਏ ਪੂਰਾ ਹੀਰੋ ਆਈ ਹੀਰੋ ਕੀ ਹੋਈ ਕਿਹਦੀ ਲੱਭੀ ਮੈਂ ਦਿੰਦੇ ਨੀ ਪਾਇਆ ਹੁਣ ਮੈਂ ਵੀ ਜਲਦੀ ਦੀ ਪਾਵਾਂ ਪਹਿਲੇ ਪੌਲਾਂ ਫੇਰ ਸੋਹਣੀ ਲੱਗਣੀ ਹੈ ਜੇ ਤੂੰ ਪਤਾ ਨਹੀਂ ਕੀ ਹੋਇਆ ਪਾਇਆ ਇਹ ਮੇਰੀ ਬਣ ਜਾਂਦੀ ਕਮੈਂਟ ਕਰਕੇ ਜ਼ਰੂਰ ਦੱਸੋ ਸੇ ਸੋਹਣੀ ਲੱਗੀ ਮੈਨੂੰ ਕਿ ਨਹੀਂ ਹੁਣ ਮੈਂ ਤੁਹਾਨੂੰ ਸੁਭਾਣ ਦੀ ਵਨ ਜੁੱਤੀ ਮੈਂ ਲਾਈ ਹੋਰ ਕਿਹੜਾ ਪਾਉਂਦੇ ਆ ਲਾਈ ਹਾਂ ਕਿੱਥੇ ਗਈ ਮੇਰੀ ਜੁੱਤੀ ਇੱਕ ਮਿੰਟ ਜੁੱਤੀ ਵਾ ਨਾ ਸ਼ਾਇਦ ਇਹਦੇ ਵਨ ਨਾਲ ਦੀ ਆ ਸ਼ਰਟ ਮੇਰੇ ਨਾਲ ਦੀ ਆ ਪੂਰਾ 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 ਉਤਵਾਲ ਵਿੱਚ ਜਲਦੀ ਖਿਲਾ ਲੈਂਦਾ ਸਹੀ ਤਰ੍ਹਾਂ ਨਹੀਂ ਪੈਂਟ ਨਾਲ ਦੀ ਥੋੜ੍ਹੀ ਥੋੜ੍ਹੀ ਹੈ ਚੈੱਕ ਕਰੋ ਮਾਸ਼ਾ ਅੱਲਾ ਮੇਰੀ ਜੁੱਤੀ ਤੁਸੀਂ ਬਸ ਚੈੱਕ ਕਰੋ ਮੈਨੂੰ ਹੋਰ ਕੋਈ ਸ਼ਾਇਦ ਪਸੰਦ ਨਹੀਂ ਆਈ ਇੰਨੀ ਜੁੱਤੀ ਪਸੰਦ ਆਈ ਹੈ ਦੇਖਿਓ ਇੰਝ ਹੀ ਪੈ ਸਕਦੀ ਜੇ ਅਤੇ ਇਹਨੂੰ ਵਰਗੇ ਨਾ ਨਹੀਂ ਦੋ ਮਾਵੀ ਕੱਢਿਓ ਬਸ ਬੜੀ ਚਲੋ ਇਹਨੂੰ ਵੀ ਹਾਂ ਲੱਗੀ ਅੱਖਾਂ 'ਚ ਪੈਣ ਦੇ ਵੀ ਲੈ ਲੱਭ ਗਏ ਨਹੀਂ ਹੁਣ ਕਹਿੰਦਾ ਆਪਣੇ ਮਾਮੂ ਕੋਲ ਲੈਣ ਮੈਨੂੰ ਲੱਭੀ ਸੌ ਦਾ ਦੇਖੋ ਇਹਨੂੰ 50 ਕਿੱਥੇ ਇੱਕ ਗੱਲ ਸੀ ਤੇਰਾ ਮਾਮੂ ਲੱਗਦਾ ਚਾਚੂ ਚੱਲ ਕਿੱਥੇ ਕਿਤੇ 15 ਮਿੰਟ ਹੋਣ ਦੇ ਜੇ ਅਤੇ ਬੜੀ ਮਨਾਈ ਜੋ ਬੜਾ ਕੁਛ ਕੀਤਾ ਮੈਂ ਤੁਹਾਨੂੰ ਇੱਕ ਸਰਪ੍ਰਾਈਜ਼ ਦਿੰਦਾ ਵਾ ਮੇਰੇ ਕੱਪੜੇ ਤੁਸੀਂ ਵੇਖੇ ਨੇ ਨਾ ਹੁਣ ਦਾਊਦ ਦੇ ਕੱਪੜਾ ਚੈੱਕ ਕਰੋ ਕਸਮੇ ਮੇਰੇ ਵਾਂ ਸੀ ਮੇਰੇ ਵਾਂ ਜੁੱਤੀ ਪੈਣ ਚੱਲ ਸਭ ਕੁਛ ਤਸਵੀਰ ਦੇ ਖਿਚਾ ਖਲੀਆਂ ਜਲੀਆਂ 'ਚ ਖੇਡਣ ਤਸਵੀਰਾਂ ਵੀ ਖਿੱਚ ਲਈਆਂ ਨੇ ਆਏ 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 ਅੱਗੇ ਸ਼ੋਅ ਮਾਰਾ ਲਗਾ ਪਹਿਲੀ ਵਾਲੇ ਆਊਟ ਹੋ ਗਿਆ ਉਹ ਮਾਸ਼ਾ ਅੱਲਾ ਮੌਸਮ ਚੈੱਕ ਕਰੋ ਲਾਉਂਦੀ
ਭਾਈਆ ਮੈਂ ਖੇਲ ਲਾਉਣ ਤੋਂ ਬਾਅਦ ਸਭ ਕੁਛ ਕਰਕੇ ਨਾ ਹੁਣ ਚੱਲਿਆ ਖਾਣ ਪੀਣ, ਕਿਉਂਕਿ ਸੁਬਹ ਦਾ ਕਿਤੇ ਵੀ ਨੀ ਗਏ ਖੇਲ ਲੈਂਦੇ ਹਾਂਜੀ, ਤੇ ਹੁਣ ਜਿਹੜਾ ਨਾ ਕਦੇ ਦੀ ਖਾਣ ਪੀਣ ਜਾਈਏ, ਮੈਂ ਮੋਟਰਸਾਈਕਲ ਆਉਣਾ ਹੋਇਆ ਸਾਡੇ ਘਰ ਹੋ ਤੇ ਆ ਦੋ ਚਾਲ ਸੈਂਡਵਿਚ ਖਾਣ ਚੱਲੇ ਹਾਂ। ਵੈਸੇ ਸੈਂਡਵਿਚ ਵਿੱਚ ਹੁੰਦਾ ਕੀ ਹੈ ਪੁੱਛਣਾ ਮੈਂ ਕਿਸੇ ਕੋਲ, ਸੈਂਡਵਿਚ ਕੀ ਹੁੰਦਾ ਚੁੱਪ ਕਰਦੇ ਯਾਰ ਭਾਈ ਸੇਬ ਜਿਹੜਾ ਨਾ ਕੀ ਉਹ ਕੀ ਭਾਈ ਸੇਬ ਡਿਲੀਵਰ ਕਰਦਾ ਪਿਆ, ਜਾ ਕੇ ਪਿੱਛੇ ਬਹਿੰਦੇ ਹਾਂ ਉੱਥੇ ਆ ਕਰਨੇ ਆ, ਚਲੋ ਆਇਓ ਇੱਕ ਮਿੰਟ ਜਮਾ ਪਲੱਸ ਜਾਂਦੇ ਨੀ ਇੱਕ ਮਿੰਟ ਇੰਗਲਿਸ਼ ਆਉਂਦੀ ਆ ਕੀ ਭਾਈ ਅੰਦਰ ਜਿਹੜਾ ਜਗ੍ਹਾ ਬੜੀ ਹੀ ਤੇਜ਼ ਵਾਸਤੇ ਬਾਹਰ ਬੈਠ ਗਈ ਆ, ਖਾ ਪੀ ਕੇ ਨਾ ਚੁੱਪ ਕਰਕੇ ਬਹਿ ਗਿਆ ਮੂੰਹ ਵਾਲੇ ਪੜਿਆ ਹੋਈ ਕਰ ਲਏ ਪਿਆ ਘਰ ਚੋਂ ਵੀ ਖਾਣਾ ਸੀ, ਪੀਜ਼ਾ ਖਾਧਾ ਇੱਕ ਅਤੇ ਸੈਂਡਵਿਚ ਖਾਧੇ ਨੇ, ਗੋਸ਼ਤ ਲੈ ਲਿਆ ਹੁਣ ਚੱਲ ਚੱਲੀਏ ਹਿਚਕੀ ਲੱਗ ਗਈ ਖਾ ਕੇ, ਓਏ ਫਰੂਟ ਜਾਂ ਖਾਈਏ ਪੀਣਾ ਖਾ ਮੈਂ ਸੇਵਾ ਖਾ ਲਾਂਗੇ ਬਾਈ ਬਾਈ ਬਣ ਗਏ ਪੈਸੇ ਜਮਾ ਕਰ ਲੈ ਜੇ ਤੇ ਮੋਟਾ ਦੇ ਨੀ ਕਹਿੰਦਾ ਪੈਸੇ ਦੇ ਮੈਂ ਖਾ ਲਾਂਗਾ ਐਂ ਫਰਾਈ ਵੀ ਖਾ ਲੈਂਦੇ ਹਾਂ ਥੋੜਾ ਹੀ ਪਾ ਮੈਨੂੰ ਮਾਰਨਾ ਫਿਰ ਤੁਸੀਂ ਮੇਰਾ ਖਤਮ ਖਾਓਗੇ ਚੁੱਪ ਕਰ ਜੋ ਡਬਲ ਡਬਲ ਖਾਣਾ ਚਾਹੁੰਦੇ ਹੋ ਆਪਣਾ ਬਿੱਲ ਦੇ ਲੱਗਿਆ ਕਹਿੰਦਾ ਮੈਂ ਫ੍ਰੀ ਚ ਕਮਾਉਂਦੇ ਆ ਯਾਰ ਤੁਰ ਜਾਂਦੇ ਸਾਰਾ ਮੋਟੇ ਦੇ ਸਿਰ ਬੱਲੇ ਸਿਰ ਬੱਲੇ ਪਾ ਉਹ ਬੇਲੇ ਥੱਲੇ ਬੇੜੇ ਥੱਲੇ ਠੀਕ ਹੈ ਯਾਰ ਸਿਰ ਬੱਲੇ ਪਾਉਣ ਨੇ ਮੋਟਿਆ ਹੈਲਪ ਜ਼ਰੂਰਤ ਹੈ ਓਏ ਓਏ ਕਿਤੇ ਗੁੱਸਾ ਕਰਦੇ ਖਾ ਲੈ ਪਹਿਲੀ ਵਾਰੀ ਬੰਦਾ ਨਹੀਂ ਕਰਦਾ ਖਾ ਲੈ ਮਜ਼ਾ ਲੱਗੇ ਮਜ਼ਾ ਲੱਗ ਓਏ ਉਹ ਮੋਟਾ ਆਈ ਹੋ ਗਿਆ ਓਏ ਪਾਣੀ ਫਲਾ ਲਓ ਓਏ ਆਈ ਹੋ ਗਿਆ ਜੀ ਮੈਨੂੰ ਵੀ ਦੇ ਚਵਲੇ ਖਲਾ ਖਲਾ ਖਾਈ ਹੁੰਦੀ ਚਵਲੇ ਉਹ ਚਲੀਏ ਕਹਿੰਦੇ ਮੋਟੇ ਮੁੰਡੇ ਮੁੰਡੇ ਘੱਟ ਤੂੰ ਖਾਧੀ ਹਿਸਾਬ ਕਰਨ ਤੇ ਭਾਈ ਮਜ਼ੇ ਹੀ ਕੁਛ ਹੋਰ ਅੱਧੇ ਦੇ ਪੈਸੇ ਪਾ ਮੈਂ ਪਾ ਪੂਰੇ ਦਿੱਤੇ ਜੇ ਮੋਟਾ ਮੇਰੀ ਮਾਂ ਡਾਕਟਰ ਮਾਸ਼ਾਅੱਲਾ ਅਸੀਂ ਤੇ ਅੱਗੇ ਆ ਗਏ ਹਾਂ ਤਾਂ ਉਹ ਕੀ ਹੋ ਗਿਆ ਚੱਲ ਹਾਂ ਮੈਨੂੰ ਲੱਗਦਾ ਮੈਨੂੰ ਤੇਰੇ ਸਾਹਮਣੇ ਕਿੰਨਾ ਹੋਏਗਾ ਮੈਨੂੰ ਲੱਗਦਾ ਚੈਨ ਲਾਥੀ ਆ ਜੀ ਜਾਂ ਮੈਂ ਤੁੱਕਾ ਸਹੀ ਹੁਣੇ ਲਾ ਲਿਆ ਮੇਰੇ ਨਾਲ ਛੇਤੀ ਚੈਨ ਲਾਥੀ ਆ ਜਾਂ ਚੈਨ ਟੁੱਟ ਗਿਆ ਜੀ
ਦਾਊਦ ਲਾਡੇ ਕਾ ਦੇ ਦਾਊਦ ਆ ਮੋਟਾ ਉਹ ਚੁੰਡੀਆਂ ਕਿਉਂ ਬੜਾ ਦੋ ਦਿਨ ਦੋ ਨੇ ਕਿਉਂ ਉਡਾਏ ਦੋ ਦਿਨ ਕਹਿੰਦਾ ਹੀ ਨਾ ਪਹਿਲਾ ਪਹਿਲ ਪਹਿਲ ਚੱਲ ਮੋਟੇ ਨੂੰ ਬੜਾ ਟਿੱਕਾ ਮਾਰ ਕੇ ਤੁਰਨਾ ਦੋ ਦਾਲੀ ਬੜਾ ਤੂੰ ਲਾਲ ਉਠਾ ਵੀ ਤੇ ਭਾਅ ਪਿੰਡ ਵੀ ਆ ਗਏ ਜੇ ਚਲੀਏ ਹੁਣ ਉਹ ਤੁਰ ਗਏ ਨੀ ਬੜੀ ਸਪੀਡ 'ਤੇ ਗਏ ਨੀ ਭਾਅ ਘਰ ਅਸੀਂ ਅਜੇ ਘਰ ਆਉਂਦੇ ਸਾਡੇ ਨਵੇਂ ਮੁੰਡੇ ਨਾਲ ਪੰਗੇ ਲੈਣ ਲੱਗ ਪਿਆ ਭਾਅ ਇਮਾਨਦਾਰੀ ਦੱਸਿਓ ਵੀ ਜਿਹੜੀ 'ਚ ਮਜ਼ਾ ਆਇਆ ਕਿ ਨਹੀਂ ਜੇ ਵੀਡੀਓ 'ਚ ਮਜ਼ਾ ਆਇਆ ਨਾ ਭਾਅ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀ ਦਾ ਉਹਦਾ ਨਾ ਦਾ ਦੇਣਗੇ ਆਪਣੀ ਮਰਜ਼ੀ ਨਾਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਭਾਅ ਅਸੀਂ ਸਾਡਾ ਅੱਜ ਦਾ ਲੋਕ ਮਿੱਤਰ ਨਾਲ ਤੁਹਾਨੂੰ ਚੰਗਾ ਲੱਗਦਾ ਚੰਗਾ ਲੱਗੇ ਲਾਈਕ ਕਰਨਾ ਸ਼ੇਅਰ ਕਰਨਾ ਫਿਰ ਦੋਸਤਾਂ ਨਾਲ ਚੈਨਲ ਸਬਸਕ੍ਰਾਈਬ ਕਰਨਾ ਕੀ ਕਹਿੰਦੇ ਆ ਆਹੋ ਤੇ ਮਜ਼ਾ ਆਇਆ ਮਜ਼ਾ ਨਹੀਂ ਆਇਆ ਬਸ ਕਿਉਂ ਅਤੇ ਅਸੀਂ ਸਾਡਾ ਅੱਜ ਦਾ ਲੋਕ ਅੱਲਾ ਹਾਫਿਜ਼ ਪੜ੍ਹਦੇ ਅੱਲਾ ਹਾਫਿਜ਼ ਅੱਛਾ ਸਬਸਕ੍ਰਾਈਬ ਕਰਿਓ ਕਿਆ ਸਬਸਕ੍ਰਾਈਬ ਕਰਿਓ ਯਾਰ ਕਹਿ ਹਾਂ ਨਾ ਹੀ ਨਹੀਂ ਆਉਂਦਾ ਤਾਂ ਬੋਲ ਕੀ ਸਬਸਕ੍ਰਾਈਬ ਕਰਿਓ ਕਹਿ ਹਾਂ ਨਹੀਂ ਆਉਂਦਾ ਨਹੀਂ ਆਉਂਦਾ ਕੀ ਸਬਸਕ੍ਰਾਈਬ ਕੀ ਸਬਸਕ੍ਰਾਈਬ ਕਹਿੰਦਾ ਸਬਸਕ੍ਰਾਈਬ ਸਬਸਕ੍ਰਾਈਬ ਕਰਿਓ ਅੱਲਾ ਹਾਫਿਜ਼